बाबूशाही टाइम्स थोड़ा सब दा स्वागत है। मैं बलजीत बल्ली, एडिटर बाबूशाही.com, बाबूशाही नेटवर्क, तिरछी नजर मीडिया। अज असी थोड़े रूबरू करावांगे एक बहुत ही अहम शख्सियत नू जिदा संबंध सिख जगत दे एक बहुत सम्मानित परिवार नाल है। उहने किरण ज्योत कौर मास्टर तारा सिंह जिहड़े कि बहुत ही पंथ दी सिरमौर शख्सियत सी। श्रोमणी अकाली दल, श्रोमणी कमेटी दे स्थापना च उन्हां दा जिहड़ा सब तो अहम रोल सी। उन्हां दी दोती, उन्हां दी मटरनल ग्रैंड डॉटर किरण ज्योत कौर, जिहड़े कि बहुत सरगर्म ने, खुद भी पंथक सियासत च, पंथक राजनीति च, SCPC ਦੇ ਅਹੁਦਿਆਂ ਤੇ ਰਹੇ ਨੇ, ਮੈਂਬਰ ਵੀ ਨੇ ਤੇ ਅਕਸਰ ਆਪਣੀ ਜਿਹੜੇ ਬੇਬਾਕ ਸੋਚਣੀ ਤੇ ਕਹਿਣੀ ਕਾਰਨ ਚਰਚਾ 'ਚ ਰਹਿੰਦੇ ਨੇ ਤੇ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਂਗੇ, ਉਹਨਾਂ ਨਾਲ ਸ਼ੇਅਰ ਕਰਾਂਗੇ ਉਹਨਾਂ ਦੇ ਪਰਿਵਾਰਕ ਜ਼ਿੰਦਗੀ ਦੇ, ਧਾਰਮਿਕ ਤੇ ਨਾਲ ਹੀ ਸਮਾਜਿਕ ਤੇ ਜਿਹੜੀ ਰਾਜਨੀਤਿਕ ਜਿਹੜੀ ਜ਼ਿੰਦਗੀ ਹੈ ਉਹਦੇ ਤਜਰਬੇ। ਬੀਬੀ ਜੀ ਸਵਾਗਤ ਹੈ ਤੁਹਾਡਾ। ਬਹੁਤ ਬਹੁਤ ਮਿਹਰਬਾਨੀ ਜੀ। ਹਾਂਜੀ, ਤੁਸੀਂ ਪਿਛਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਜੁੜੇ ਰਹੇ ਹੋ, ਪਰ ਤੁਸੀਂ ਆਪਣੀ ਪੋਜੀਸ਼ਨ ਆਪਣੀ ਵੱਖਰੀ ਰੱਖਦੇ ਹੋ, ਹਮੇਸ਼ਾ ਸਟੈਂਡ ਵੱਖਰਾ ਰੱਖਦੇ ਹੋ। ਭਲੇ ਇਹ ਰੀਕਨਸਾਈਲ ਕਿਵੇਂ ਹੁੰਦਾ ਹੈ ਇਹ, ਕਿਉਂਕਿ ਆਮ ਤੌਰ ਤੇ ਹੁੰਦਾ ਵੀ ਇੱਕ ਤਾਂ ਮੈਂ ਜੇ ਸਿੱਧਾ ਸਵਾਲ ਕਰਾਂ ਵੀ ਤੁਹਾਨੂੰ ਟੋਇਲਟ ਕਿਵੇਂ ਕੀਤਾ ਜਾਂਦਾ। ਧੰਨ ਹੈ ਜੀ ਟੋਲਰੇਟ ਕਰਨ ਵਾਲਿਆਂ ਦਾ ਜਿਗਰਾ। ਦੇਖੋ ਮੈਂ ਇੱਕ ਬੈਕਗ੍ਰਾਉਂਡ ਤੋਂ ਆ, ਜਿਨ੍ਹਾਂ ਨੇ ਅਕਾਲੀ ਦਲ ਬਣਾਇਆ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਬਣਾਈ, ਜਿਨ੍ਹਾਂ ਦੀ ਦੇਖ ਰੇਖ ਵਿੱਚ ਜਿਹੜੀ ਅਕਾਲ ਤਖ਼ਤ ਸਾਹਿਬ ਤੋਂ ਪ੍ਰਵਾਨਿਤ ਰਹਿਤ ਮਰਿਆਦਾ ਉਹ ਤਿਆਰ ਹੋਈ। ਔਰ ਸਿਰਫ ਇਹ ਨੀ ਕਿ ਉੱਥੋਂ ਤਿਆਰ ਹੋਈ, ਇਹ ਸਾਡੇ ਘਰ ਦੇ ਵਿੱਚ ਲਾਈਫ ਸਟਾਈਲ ਇਹੋ ਜਿਹਾ ਸੀ, ਇਹ ਸੋਚ ਸਾਡੇ ਘਰ ਦੇ ਵਿੱਚ ਲਾਗੂ ਸੀ। ਸੋ ਜੋ ਮੈਂ ਇਹ ਨੀ ਕਿ ਮੈਂ ਬਾਹਰੋਂ ਕੁਝ ਸਿੱਖਿਆ, ਜੋ ਮੈਂ ਘਰੋਂ ਸਿੱਖਿਆ, ਜੋ ਅਸਲ ਅਕਾਲੀ ਹੁੰਦੇ, ਜੋ ਅਸਲ ਕਿਰਦਾਰ ਹੈ ਅਕਾਲੀ ਦਾ, ਅਸੀਂ ਮੈਂ ਇਹ ਸੋਚਣਾ ਪਸੰਦ ਕਰਦੀ ਹੈ ਕਿ ਮੈਂ ਉੱਥੇ ਹੀ ਖੜੀ ਹਾਂ। ਹੁਣ ਭਾਵੇਂ ਅਕਾਲੀ ਦਲ ਦਾ ਕੈਰੇਕਟਰ ਬਦਲ ਗਿਆ ਕਿਉਂਕਿ ਇਹ ਹੁਣ ਸੈਕੂਲਰ ਪਾਰਟੀ ਹੋ ਗਈ ਹੈ, ਇਹਦੇ ਏਜੰਡੇ ਬਦਲ ਗਏ, ਇਹਦੀ ਸੋਚਣੀ ਬਦਲ ਗਈ, ਪਰ ਮੈਨੂੰ ਲੱਗਦਾ ਹੈ ਕਿ ਪਿਓਰ ਅਕਾਲੀ ਵਿੱਚ ਮੈਂ ਹੈਗੀ ਹੈ, ਇਸ ਲਈ ਮੈਨੂੰ ਹੱਕ ਹੈ ਅਕਾਲੀਆਂ ਵਾਲੀ ਗੱਲ ਕਰਨ ਦਾ। ਠੀਕ ਹੈ, ਪਰ ਤੁਸੀਂ ਇਹ ਕੰਬੀਨੇਸ਼ਨ ਕਮਾਲ ਦਾ ਰੱਖਿਆ ਨਾ, ਕਿਉਂਕਿ ਜਿਹੜੇ ਬਹੁਤ ਸਾਰੇ ਜਾਂ ਕੱਢ ਦਿੱਤੇ ਗਏ ਜਾਂ ਨਿਕਲ ਗਏ ਜਿਹੜੇ ਇਸ ਤਰ੍ਹਾਂ ਦੀ ਆਪਣੀ ਲੀਡਰਸ਼ਿਪ ਦੇ ਖਿਲਾਫ ਹੀ ਗੱਲਾਂ ਕਰਦੇ, ਆਪਣੀ ਲੀਡਰਸ਼ਿਪ ਬਾਰੇ ਹੀ ਖੁੱਲ ਕੇ ਬੋਲਦੇ ਆ, ਤੇ ਉਹ ਜ਼ਿਆਦਾ ਕੱਢ ਦਿੱਤੇ ਗਏ ਜਾਂ ਨਿਕਲ ਗਏ ਅਕਾਲੀ ਦਲ ਚੋਂ, ਮਤਲਬ ਅਕਾਲੀ ਦਲ ਵਾਲੀ ਸ਼੍ਰੋਮਣੀ ਕਮੇਟੀ ਦੇ ਗਰੁੱਪ ਚੋਂ। ਪਰ ਤੁਸੀਂ ਇਹ ਜਿਹੜਾ ਜਿਹੜਾ ਸੁਮੇਲ ਬਣਾ ਕੇ ਰੱਖਿਆ ਹੈ, ਇਹ ਮਤਲਬ ਇੱਕ ਸਕਿੱਲ ਕੀ ਹੈ? ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਮੈਂ ਜਦੋਂ ਵੀ ਕੋਈ ਸਟੈਂਡ ਲਿਆ ਕਿਸੇ ਇਸ਼ੂ ਦੇ ਉੱਪਰ ਲਿਆ, ਠੀਕ ਹੈ, ਮੈਂ ਕਿਸੇ ਧੜੇ ਦਾ ਬੁਲਾਰਾ ਹੋ ਕੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਟਾਰਗੇਟ ਨਹੀਂ ਕੀਤਾ। ਠੀਕ ਹੈ, ਹਮੇਸ਼ਾ ਮੈਂ ਜੇ ਗੱਲ ਕੀਤੀ ਹੈ ਇਸ਼ੂ ਦੀ ਗੱਲ ਕੀਤੀ ਹੈ, ਇਸ਼ੂ ਦੇ ਨਾਲ ਮੇਰੇ ਨਾਲ ਸਹਿਮਤੀ ਹੋ ਸਕਦੀ ਹੈ, ਅਸਹਿਮਤੀ ਹੋ ਸਕਦੀ ਹੈ, ਪਰ ਇਹਦੇ ਵਿੱਚ ਕਿਸੇ ਦਾ ਨਿੱਜੀ ਵਿਰੋਧ ਤਾਂ ਹੈ ਨਹੀਂ। ਠੀਕ ਹੈ, ਤੇ ਦੂਸਰੀ ਗੱਲ ਇਹ ਹੈ ਕਿ ਅਗਰ ਮੈਂ ਅੱਜ ਪਬਲਿਕ ਲਾਈਫ ਵਿੱਚ ਹਾਂ ਤੇ ਮੈਨੂੰ ਅਹੁਦਿਆਂ ਦੀ ਝਾਕ ਨਹੀਂ ਹੈ। ਮੈਨੂੰ ਇਹ ਨਹੀਂ ਹੈ ਕਿ ਵੀ ਤੁਸੀਂ ਮੈਨੂੰ ਐਗਜ਼ੈਕਟਿਵ ਵਿੱਚ ਲੈ ਲਓ, ਤੁਸੀਂ ਮੈਨੂੰ ਜਨਰਲ ਸਕੱਤਰ ਬਣਾ ਦਿਓ, ਮਤਲਬ ਮੈਂ ਐਪਰੀਸ਼ੀਏਟ ਕਰਦੀ ਹਾਂ ਇਸ ਚੀਜ਼ ਨੂੰ ਕਿ ਜਿਸ ਉਮਰ ਦੇ ਵਿੱਚ ਮੈਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਨਰਲ ਸਕੱਤਰ ਸ਼੍ਰੋਮਣੀ ਕਮੇਟੀ ਦਾ ਬਣਾਇਆ, ਮੈਂ ਐਪਰੀਸ਼ੀਏਟ ਕਰਦੀ ਹਾਂ। ਉਹ ਮੇਰਾ ਗਰੋਥ ਦਾ ਪੀਰੀਅਡ ਸੀ, ਬਹੁਤ ਮੇਰਾ ਉਹਦੇ ਵਿੱਚ ਵਿਜ਼ਨ ਬ੍ਰਾਡਨ ਮੌਕਾ ਮਿਲਿਆ ਹੋਇਆ। ਤੁਹਾਨੂੰ ਬਹੁਤ ਅਹਿਮ ਮੌਕਾ ਹਾਂਜੀ, ਬਿਲਕੁਲ ਉਹਨਾਂ ਨੇ ਮੌਕਾ ਦਿੱਤਾ, ਮੈਂ ਉਸ ਦੀ ਕਦਰ ਕਰਦੀ ਹਾਂ, ਪਰ ਮੇਰਾ ਪੁਆਇੰਟ ਹੈ ਮੈਂ ਇਹੋ ਜਿਹੀ ਐਂਬੀਸ਼ੀਅਸ ਨਹੀਂ ਆ ਕਿ ਕਿਸੇ ਪੋਜੀਸ਼ਨ ਵਾਸਤੇ ਮੈਂ ਕੁਛ ਵੀ ਕਰਾਂ, ਮਤਲਬ ਕਿਸੇ ਵੀ ਧੜੇ ਦੇ ਵਿੱਚ ਜਾ ਕੇ ਤੇ ਕੋਈ ਕੰਪਰੋਮਾਈਜ਼ ਕਰਾਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੇਰੇ ਪਿੱਛੇ ਇੱਕ ਜਿਹੜੀ ਸੋਚ ਖੜੀ ਆ, ਅਗਰ ਮੈਂ ਉਸ ਸੋਚ ਤੋਂ ਹੱਟ ਜਾਂਦੀ ਹਾਂ ਤਾਂ ਮੇਰੀ ਆਪਣੀ ਆਈਡੈਂਟੀ ਕੋਈ ਨਹੀਂ ਹੈਗੀ।
ਅਗਰ ਮੈਂ ਕਹਾਂ ਕਿ ਮੇਰੀ ਬੜੀ ਵੱਡੀ ਕੰਟਰੀਬਿਊਸ਼ਨ ਹੈ, ਮੇਰੀ ਕੰਟਰੀਬਿਊਸ਼ਨ ਨਹੀਂ ਹੈ ਕਿ ਵੀ ਮੈਂ ਡਾਕਟਰ ਰਜਿੰਦਰ ਕੌਰ ਦੇ ਘਰ ਪੈਦਾ ਹੋਈ ਹਾਂ, ਹੋਰ ਮੇਰੀ ਕੋਈ ਕੰਟਰੀਬਿਊਸ਼ਨ ਨਹੀਂ। ਪਰ ਜੇ ਉਹਨਾਂ ਦੇ ਨਾਂ ਤੇ, ਮੇਰੇ ਮਾਸਟਰ ਤਾਰਾ ਸਿੰਘ ਦਾ ਇੰਨਾ ਵੱਡਾ ਨਾਂ ਹੋਏ, ਉਹ ਜਿੰਨੀਆਂ ਲੀਹਾਂ ਤੇ ਚੱਲੇ, ਜੇ ਅਸੀਂ ਅੱਜ ਉਹਦੀ ਗੱਲ ਨਹੀਂ ਕਰ ਸਕਦੇ ਤੇ ਫਿਰ ਮੈਨੂੰ ਘਰ ਬੈਠ ਜਾਣਾ ਚਾਹੀਦਾ। ਪਰ ਐਜ਼ ਏ ਵੂਮਨ, ਐਜ਼ ਏ ਮਤਲਬ ਇਸਤਰੀ, ਤੁਹਾਨੂੰ ਜਿਹੜੀ ਇਹ ਪੰਥਕ ਸਿਆਸਤ ਹੈਗੀ, ਪੰਥਕ ਸਰਗਰਮੀ ਹੈ, ਸ਼੍ਰੋਮਣੀ ਕਮੇਟੀ ਹੈ, ਉਹਦੇ ਚ ਵਿਚਰਨਾ ਤੁਹਾਨੂੰ ਮਤਲਬ ਕੋਈ ਚੈਲੰਜਸ ਵੀ ਹੋਣਗੇ, ਉਹਦੇ ਚੁਣੌਤੀਆਂ ਵੀ, ਜਾਂ ਇਹ ਇਸ ਤਰ੍ਹਾਂ ਦੇ ਵੀ ਹੈ ਮਤਲਬ ਐਜ਼ ਏ ਵੂਮਨ, ਐਜ਼ ਏ ਬੀਬੀ? ਨਹੀਂ, ਮੈਨੂੰ ਬਤਾ, ਦੇਖੋ ਮੈਂ ਉਹੀ ਗੱਲ ਕੀਤੀ ਨਾ ਕਿ ਮੈਂ ਆਪਣੀ ਮਾਂ ਕੋਲੋਂ ਬੜੀ ਸਟਰੈਂਥ ਲਈ ਹੈ। ਪਤਾ ਨੀ ਕੁਦਰਤ ਨੇ ਹੁੰਦੀ ਹੈ ਨਾ ਤੁਹਾਨੂੰ ਤਿਆਰ ਕਰਨ ਵਾਲੀ। ਹੁਣ ਜਦੋਂ ਮੈਂ ਸਕੂਲ ਵਿੱਚ ਸੀ, ਸਾਡਾ ਪਲੱਸ ਟੂ ਦਾ ਪਹਿਲਾ ਬੈਚ ਸੀ ਸਕੂਲ ਦਾ, ਅਸੀਂ ਕਲਾਸ ਦੇ ਵਿੱਚ, ਪਹਿਲੇ ਤਾਂ ਮੈਂ ਇਕੱਲੀ ਕੁੜੀ ਸੀ, ਸਾਡੀ ਕਲਾਸ ਦੇ ਕੋਈ 12-13 ਸਟੂਡੈਂਟ ਸੀ, ਮੈਂ ਇਕੱਲੀ ਕੁੜੀ ਸੀ, ਬਾਕੀ ਸਾਰੇ ਮੁੰਡੇ ਸੀ। ਅੱਛਾ, ਕੋ ਐਜੂਕੇਸ਼ਨ ਸੈਂਟਰਲ ਸਕੂਲ ਦੇ ਵਿੱਚ। ਉਸ ਤੋਂ ਬਾਅਦ ਦੋ ਕੁੜੀਆਂ ਹੋਰ ਆ ਗਈਆਂ, ਚਲੋ ਅਸੀਂ 3 ਹੋ ਗਏ। ਤੇ 12ਵੀਂ ਦੇ ਵਿੱਚ ਇੱਕ ਕੁੜੀ ਹੋਰ ਚਲੀ ਗਈ, ਮਤਲਬ ਉਹਦੇ ਫਾਦਰ ਦੀ ਟ੍ਰਾਂਸਫਰ ਹੋ ਗਈ, ਰਹਿ ਗਈਆਂ ਅਸੀਂ ਦੋ ਕੁੜੀਆਂ। ਸੋ ਬਾਕੀ 9-10 ਮੁੰਡੇ, ਤੇ ਉਹ ਕਦੀ ਡਿਸਕੰਫਰਟ ਨਹੀਂ ਹੋਇਆ। ਔਰ ਉਸ ਤੋਂ ਬਾਅਦ ਹੁਣ ਯੂਨੀਵਰਸਿਟੀ ਵੀ ਗਏ ਆ, ਜਦੋਂ ਠੀਕ ਹੈ ਜਿੰਨੀਆਂ ਕੁੜੀਆਂ ਉਹਨੇ ਮੁੰਡੇ ਸੀ, ਸ਼ੁਰੂ ਤੋਂ ਕੋਐਡ ਵਿੱਚ ਪੜਿਆ ਤੇ ਕੋਈ ਵਿਚਰਨ ਦੀ ਪ੍ਰੋਬਲਮ ਨਹੀਂ ਸੀ ਹੈਗੀ। ਤੇ ਜਦੋਂ ਇੱਥੇ ਪੰਥਕ ਖੇਤਰ ਵਿੱਚ ਆਇਆ ਤਾਂ ਇਹ ਤਾਂ ਲੋਕ ਹੀ ਸਾਰੇ ਆਪਣੇ ਲੱਗਦੇ ਸੀ, ਕਿਉਂਕਿ ਬਚਪਨ ਤੋਂ ਹੀ ਤਾਂ ਇਹੋ ਜਿਹੇ ਲੋਕ ਮੈਂ ਦੇਖਦੀ ਰਹੀ ਹਾਂ, ਤੇ ਮੈਨੂੰ ਆਪਣਾ ਪਰਿਵਾਰ ਲੱਗਦਾ ਸੀ। ਤੁਸੀਂ ਉਹ ਜਿਹੜੀ ਜਾਤੀ ਦੀ ਗੱਲ ਕੀਤੀ ਕਿ ਜਾਤੀ ਨਹੀਂ ਤੁਸੀਂ ਕਿਸੇ ਨੂੰ ਟਾਰਗੇਟ ਕਰਦੇ, ਪਰ ਹੁਣ ਜਿਵੇਂ ਸਰੂਪ ਜਿਹੜੇ ਲਾਪਤਾ ਸੀ ਉਹਨਾਂ ਦੇ ਮਾਮਲੇ ਤੇ ਤੁਸੀਂ ਇਹ ਬੜੇ ਜ਼ੋਰ ਨਾਲ ਗੱਲ ਰੱਖੀ ਕਿ ਜਿਹੜਾ ਜੇ ਉਹ ਸੈਕਟਰੀ ਤੋਂ ਅਸਤੀਫਾ ਲੈ ਗਿਆ ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਉਂ ਨੀ ਦਿੱਤਾ ਅਸਤੀਫਾ, ਉਹਨੇ ਅਸਤੀਫੇ ਦੀ ਗੱਲ ਕੀਤੀ। ਤੇ ਜਦੋਂ ਤੁਸੀਂ ਉਹਦੇ ਅਸਤੀਫੇ ਦੀ ਗੱਲ ਕੀਤੀ, ਉਹਦਾ ਟਾਰਗੇਟ ਤੁਸੀਂ ਇੱਕ ਸ਼ਖਸ, ਇੱਕ ਬੰਦ ਮਤਲਬ ਸ਼ਖਸੀਅਤ ਹੀ ਹੋ ਗਈ ਨਾ, ਜਾਂ ਅਹੁਦੇਦਾਰ ਟਾਰਗੇਟ ਹੋ ਗਿਆ, ਤਾਂ ਉਸ ਵੇਲੇ ਉਹ ਪਰਸਨ ਇਸ ਗੱਲ ਨੂੰ ਨਿੱਜੀ ਨੀ ਬਣਾ ਲੈਂਦੇ? ਨਹੀਂ, ਇਹ ਨਿੱਜੀ ਇਸ ਲਈ ਨਹੀਂ ਹੈ ਕਿਉਂਕਿ ਸ਼੍ਰੋਮਣੀ ਕਮੇਟੀ ਦਾ ਸਿਸਟਮ ਇਹੋ ਜਿਹਾ ਹੈ ਕਿ ਇਹ ਸ਼੍ਰੋਮਣੀ ਕਮੇਟੀ ਸਾਰੀ ਪ੍ਰਧਾਨ ਦੇ ਹੁਕਮ ਤੇ ਚੱਲਦੀ ਹੈ। ਠੀਕ ਹੈ, ਇਹੋ ਜਿਹਾ ਭਾਵੇਂ ਕਿ ਇਹਦੇ ਵਿੱਚ ਕਹਿੰਦੇ ਹਨ ਕਿ ਐਗਜ਼ੈਕਟਿਵ ਨੂੰ ਪਾਵਰ ਹੈ, ਪਰ ਪ੍ਰੈਕਟੀਕਲੀ ਟੌੜਾ ਸਾਹਿਬ ਦੇ ਵੇਲੇ ਇਹੋ ਜਿਹੀ ਪਾਵਰ ਸੈਂਟਰਲਾਈਜ਼ ਕੀਤੀ ਗਈ ਹੈ ਪ੍ਰਧਾਨ ਦੇ ਵਿੱਚ ਕਿ ਪ੍ਰਧਾਨ ਕਵੇ ਦਿਨ ਚੜਿਆ ਤੇ ਦਿਨ ਚੜਿਆ, ਪ੍ਰਧਾਨ ਕਵੇ ਰਾਤ ਹੈ ਤੇ ਰਾਤ ਹੈ, ਇਹੋ ਜਿਹਾ ਸਿਸਟਮ ਬਣ ਗਿਆ। ਹਾਂਜੀ, ਉਹ ਇੰਨੀ ਜ਼ਿਆਦਾ ਪਾਵਰ ਪ੍ਰਧਾਨ ਦੇ ਵਿੱਚ ਸੈਂਟਰਲਾਈਜ਼ ਹੋ ਗਈ ਹੈ ਤੇ ਜੇ ਸ਼ਾਬਾਸ਼ੀ ਮਿਲੇਗੀ ਤਾਂ ਵੀ ਪ੍ਰਧਾਨ ਨੂੰ ਮਿਲੇਗੀ, ਜੇ ਗਲਤੀ ਹੈ ਤੇ ਤਾਂ ਵੀ ਪ੍ਰਧਾਨ ਦੀ ਹੈ। ਹੁਣ ਦੇਖੋ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ ਟ੍ਰਾਂਸਫਰਸ ਹਨ, ਤਰੱਕੀਆਂ, ਪ੍ਰਮੋਸ਼ਨਸ ਹਨ, ਨਿਯੁਕਤੀਆਂ, ਸਾਰਾ ਕੁਛ ਤਾਂ ਪ੍ਰਧਾਨ ਕਰਦਾ। ਬਿਲਕੁਲ ਠੀਕ ਹੈ। ਤੇ ਜਦੋਂ ਪ੍ਰਧਾਨ ਦੇ ਕੋਲ ਗੱਲਾਂ ਜਾ ਰਹੀਆਂ, ਤੁਹਾਨੂੰ ਦਿਖ ਰਿਹਾ ਹੈ ਕਿ ਇੱਕ ਤੁਹਾਡਾ ਮੁਲਾਜ਼ਮ ਕਲਰਕ ਹੈ ਉੱਥੇ ਦਾ, ਉਹ ਪਿਛਲੇ ਕਿੰਨੇ ਸਾਲਾਂ ਦਾ ਹਿਸਾਬ ਤੁਹਾਨੂੰ 10.5 ਲੱਖ ਰੁਪਇਆ ਦੇ ਰਿਹਾ, ਤੇ ਤੁਸੀਂ ਪੁੱਛਦੇ ਕੋਈ ਨੀ ਕਿ ਭਾਈ 10.5 ਲੱਖ ਰੁਪਇਆ ਤੇਰੇ ਕੋਲ ਇਕੱਠਾ ਕਿਵੇਂ ਹੋਇਆ? ਠੀਕ ਹੈ, ਜੇ ਜੇ ਪ੍ਰਧਾਨ ਨੇ ਨਹੀਂ ਪੁੱਛਣਾ, ਹੋਰ ਤਾਂ ਕਿਸੇ ਕੋਲ ਪਾਵਰ ਹੀ ਨਹੀਂ ਹੈਗੀ। ਜੇ ਇੱਕ ਕੰਪਲੇਂਟ ਆਉਂਦੀ ਹੈ, ਉਹ ਸਬ ਕਮੇਟੀ ਵੀ ਪ੍ਰਧਾਨ ਨੇ ਬਣਾਉਣੀ ਹੈ ਕਿ ਵੀ ਇਸ ਮਸਲੇ ਨੂੰ ਇਨਵੈਸਟੀਗੇਟ ਕੀਤਾ ਜਾਵੇ। ਤੁਸੀਂ ਇਸ ਗੱਲ ਤੇ ਖੜੇ ਹੋ ਸਟੈਂਡ ਤੇ, ਤੁਹਾਡੀ ਜਿਹੜੀ ਗੱਲ ਕਹੀ ਸੀ ਕਿ ਪ੍ਰਧਾਨ ਨੂੰ ਵੀ ਅਸਤੀਫਾ ਉਹਨਾਂ ਦੀ ਬਣਦੀ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਅਸਤੀਫਾ ਉਹਨਾਂ ਦਾ ਵੀ ਬਣਦਾ ਸੀ। ਨਹੀਂ ਦੇਖੋ, ਪ੍ਰਧਾਨ ਦਾ ਮੈਂ ਸਮਝਦੀ ਹਾਂ, ਪ੍ਰਧਾਨ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ, ਉਹਨੂੰ ਜਵਾਬਦੇਹੀ ਕਰਨੀ ਚਾਹੀਦੀ। ਜਵਾਬਦੇਹੀ ਫੇਸ ਕਰੋ ਨਾ, ਦੌੜਦੇ ਕਿਉਂ? ਹਾਂਜੀ, ਦੌੜਨਾ ਗਲਤ ਹੈ। ਠੀਕ ਹੈ, ਅੱਛਾ ਇਹ ਦੱਸੋ ਕਿ ਇਸ ਸਾਰੇ ਮਾਮਲੇ ਤੇ ਅਜੇ ਵੀ ਉਹ ਮਸਲਾ ਜਿਹੜਾ ਮਤਲਬ ਸਪਸ਼ਟ ਨਹੀਂ ਹੋਇਆ ਪੂਰਾ, ਰਿਪੋਰਟਾਂ ਵੀ ਆ ਗਈਆਂ, ਕਮੇਟੀ ਉਹਨਾਂ ਨੇ ਸਾਰੀ ਪੂਰੀ ਰਿਪੋਰਟ ਵੀ ਜ਼ਾਹਰ ਕਰਤੀ, ਨਸ਼ਰ ਕਰਤੀ, ਫਿਰ ਵੀ ਉਹ ਅਜੇ ਧਰਨੇ ਤੇ ਕਲੈਸ਼ ਤੱਕ ਹੋ ਰਹੇ ਨੇ। ਇਹ ਸਾਰੇ ਮਾਮਲੇ ਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਹਰਪ੍ਰੀਤ, ਉਹਨਾਂ ਦੇ ਰੋਲ ਬਾਰੇ ਤੁਸੀਂ ਕੀ ਸਮਝਦੇ, ਉਹਨਾਂ ਦਾ ਰੋਲ ਕਿਹੋ ਜਿਹਾ ਰਿਹਾ ਇਸ ਮਸਲੇ ਤੇ? ਦੇਖੋ, ਪਿਛਲੇ ਸਮਿਆਂ ਦੇ ਵਿੱਚ ਜਿਹੜਾ ਅਕਾਲ ਤਖ਼ਤ ਦੇ ਜਥੇਦਾਰ ਦਾ ਰੋਲ ਹੈ ਨਾ,
ਉਹ ਅਸੀਂ ਆਪ ਹੀ ਖਰਾਬ ਕਰ ਦਿੱਤਾ ਹੈ। ਜਥੇਦਾਰ ਦੀ ਕੋਈ ਡਿਊਟੀ ਨਹੀਂ ਹੈ ਕਿ ਦੋ ਬੰਦੇ ਆਪਸ ਚ ਲੜ ਪੈਣ ਗੁਰਦੁਆਰੇ ਦੀਆਂ ਪ੍ਰਧਾਨਗੀਆਂ ਨੇ ਤੇ ਗੁਰਦੁਆਰੇ ਦੀ ਪ੍ਰਧਾਨਗੀ ਦਾ ਫੈਸਲਾ ਜਥੇਦਾਰ ਕਰੇ, ਇਹ ਜਥੇਦਾਰ ਦਾ ਕੰਮ ਨਹੀਂ ਹੈਗਾ। ਕੋਈ ਤੁਸੀਂ ਕਿਤੇ ਲੜ ਪੋ ਸਾਲਸ ਬਣਾਉਣ ਲਈ ਤੁਸੀਂ ਜਥੇਦਾਰ ਅਕਾਲ ਤਖ਼ਤ ਕੋਲ ਪਹੁੰਚੋ, ਇਹ ਗਲਤ ਹੈ। ਸੋ ਹੁਣ ਦੇਖੋ, ਅਗਰ ਜਿਹੜੀ ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਦੇ ਕੋਲ ਜਦ ਆਈ ਹੈ ਗੱਲ ਕਿ ਵੀ ਤੁਹਾਡੇ ਸਟਾਫ ਦੀ ਅਣਗਹਿਲੀ ਕਰਕੇ ਇੰਨੀ ਗਿਣਤੀ ਸਰੂਪਾਂ ਦੀ ਘੱਟ ਹੈ, ਜੇ ਇੰਨੀਆਂ ਬੀੜਾਂ ਘੱਟ ਹੈ ਤੇ ਤੁਸੀਂ ਆਪਣੇ ਰਿਕਾਰਡ ਦੇ ਵਿੱਚ ਇਨਕੁਆਇਰੀ ਕਰਾਓ। ਬਕਾਇਦਾ ਸ਼੍ਰੋਮਣੀ ਕਮੇਟੀ ਦਾ ਇੱਕ ਸਿਸਟਮ ਹੈ ਜਿਹਦੇ ਵਿੱਚ ਇੱਕ ਫਲਾਇੰਗ ਸਕੁਐਡ ਹੈ, ਉਹਦੇ ਪੜਤਾਲ ਹੋ ਸਕਦੀ ਹੈ ਜੇ ਮੁਲਾਜ਼ਮਾਂ ਕੋਲ ਨਹੀਂ ਕਰਾਉਣੀ, ਕਿਤੇ ਮੈਂਬਰਾਂ ਕੋਲੋਂ ਕਰਾ ਲਓ। ਪਰ ਤੁਸੀਂ ਆਪਣਾ ਰਿਕਾਰਡ ਤਾਂ ਖੰਗਾਲ ਕੇ ਦੇਖੋ ਹੈ ਕੀ ਹੈ। ਇਹ ਕਹਿ ਦੇਣਾ ਕਿ ਜਥੇਦਾਰ ਸਾਹਿਬ ਜੀ ਤੁਸੀਂ ਕਰੋ, ਮੈਂ ਸਮਝਦੀ ਹਾਂ ਜਥੇਦਾਰ ਅਕਾਲ ਤਖ਼ਤ ਨੇ ਬਹੁਤ ਵਧੀਆ ਕੀਤਾ ਕਿ ਵੀ ਜੇ ਤੁਸੀਂ ਭੇਜਿਆ ਵੀ ਉਹਨਾਂ ਨੇ ਕਮਿਸ਼ਨ ਬਣਾ ਤਾ ਤੇ ਜਿਹੜੇ ਉਹਨੇ ਕਮਿਸ਼ਨ ਨੇ ਰਿਪੋਰਟ ਦਿੱਤੀ ਉਹ ਜਥੇਦਾਰ ਨੇ ਉਸੇ ਤਰ੍ਹਾਂ ਫੜ ਕੇ ਪ੍ਰਧਾਨ ਨੂੰ ਵਾਪਸ ਦੇਤੀ, ਇਹ ਲਓ ਜੀ ਤੁਹਾਡੀ ਆ ਗਈ ਹੈ ਰਿਪੋਰਟ, ਹੁਣ ਇਹਦੇ ਤੇ ਐਕਸ਼ਨ ਕਰੋ। ਹੁਣ ਐਕਸ਼ਨ ਲੈਣ ਲੱਗਿਆ ਵੀ ਇਹ ਫਿਰ ਧਰਮ ਪ੍ਰਚਾਰ ਕਮੇਟੀ ਦੇ ਰਾਹੀਂ ਫਿਰ ਜਥੇਦਾਰ ਕੋਲ ਪਹੁੰਚ ਜਾਂਦੇ, ਨਹੀਂ ਜੀ ਤੁਸੀਂ ਐਕਸ਼ਨ ਲਵੋ। ਵੀ ਤੁਸੀਂ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਕਰਦੇ ਕੀ ਪਏ ਹੋ? ਕੀ ਤੁਸੀਂ ਉਹ ਗੁਰੂ ਦਾ ਜਿਹੜਾ ਗੋਲਕ ਹੈ ਉਹਨੂੰ ਲੁਟਾਉਣ ਦੇ ਵਿੱਚ ਤੁਹਾਡੀ ਸਿਰਫ ਜ਼ਿੰਮੇਵਾਰੀ ਹੈ? ਸਾਂਭਣਾ ਕਿੰਨੇ ਹੈ? ਸਾਡੀ ਤਾਂ ਸਾਂਭਣ ਦੀ ਜ਼ਿੰਮੇਵਾਰੀ ਹੈ ਨਾ। ਸੋ ਜਥੇਦਾਰ ਨੂੰ ਇਨਵੋਲਵ ਕਰਨਾ ਹੀ ਗਲਤ ਹੈ। ਔਰ ਜਥੇਦਾਰ ਨੇ ਬਹੁਤ ਸਿਆਣਪ ਕੀਤੀ ਕਿ ਜਿਹੜੇ ਵਿੱਚ ਇਨਵੋਲਵ ਨਹੀਂ ਹੋਏ, ਕਿਉਂਕਿ ਜਥੇਦਾਰ ਕੋਲ ਕੋਈ ਐਡਮਿਨਿਸਟ੍ਰੇਟਿਵ ਪਾਵਰ ਨਹੀਂ ਹੈ। ਐਡਮਿਨਿਸਟ੍ਰੇਟਿਵ ਪਾਵਰ ਤਾਂ ਸਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲ ਹੈ। ਠੀਕ ਹੈ, ਠੀਕ ਹੈ ਜੀ। ਪਿਛਲੇ ਸਮਿਆਂ ਦੇ ਵਿੱਚ ਇੱਕ ਟ੍ਰੈਂਡ ਹੋ ਗਿਆ, ਜ਼ਿੰਮੇਵਾਰੀ ਕੋਈ ਨਹੀਂ ਲੈ ਰਿਹਾ। ਕੋਈ ਛੋਟੀ ਜਿਹੀ ਗੱਲ ਹੋਏ, ਇਹ ਜੀ ਧਾਰਮਿਕ ਮਸਲਾ ਅਕਾਲ ਤਖ਼ਤ ਭੇਜ ਦਿਓ, ਫਿਰ ਦੱਸੋ ਜੀ ਧਰਮ ਪ੍ਰਚਾਰ ਕਮੇਟੀ ਤੁਹਾਡੀ ਕੀ ਕਰਦੀ ਹੈ? ਇੰਨੇ ਤੁਸੀਂ ਪ੍ਰਚਾਰਕ ਰੱਖੇ, ਟ੍ਰੇਨਡ ਹੈਗੇ, ਕਿਉਂ ਨੀ ਉਹਨਾਂ ਕੋਲੋਂ ਕੰਮ ਲੈਂਦੇ? ਜੇ ਉਹਨਾਂ ਨੂੰ ਮਰਿਆਦਾ ਦੀ ਸਮਝ ਨੀ ਤੇ ਉਹ ਰੱਖੇ ਕਿਉਂ ਹੋਏ? ਠੀਕ ਹੈ, ਪਾਸਿੰਗ ਦਾ ਬੇਬੀ ਵਾਲਾ ਕੰਮ ਖਤਮ ਕਰਨਾ ਪਏਗਾ ਨਾ। ਪਰ ਇਹ ਕੌਣ ਕਰੇਗਾ? ਮਤਲਬ ਹੋ ਨੀ ਰਿਹਾ, ਇਹ ਗੱਲ ਤਾਂ ਹੁੰਦੀ ਹੈ, ਤੁਸੀਂ ਵੀ ਰੇਜ਼ ਕਰਦੇ ਹੋ, ਪਰ ਘੁੰਮਣ ਘਰੀ ਉੱਥੇ ਹੀ ਪਈ ਜਾ ਰਹਿੰਦੀ ਹੈ। ਉਹਦੇ ਚ ਫਿਰ ਲੋਕਾਂ ਦੀ ਡਿਮਾਂਡ ਨਿਕਲਦੀ ਹੈ, ਜਾਂ ਦੂਜੇ ਧੜੇ ਜੇ ਕਰਦਿਆਂ ਨੇ ਵੀ ਇੱਕ ਕਬਜ਼ਾ ਕਰਿਆ ਹੋਇਆ, ਇੱਕ ਧੜੇ ਨੇ, ਇੱਕ ਪਰਿਵਾਰ ਨੇ, ਉਹਨੂੰ ਖਤਮ ਕਰੋ ਤਾਂ ਹੀ ਹੱਲ ਹੋਏਗਾ, ਇਸ ਤਰ੍ਹਾਂ ਦੀ ਮੰਗ ਨਿਕਲਦੀ ਹੈ ਉਹਦੇ ਚੋਂ। ਦੇਖੋ ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ ਕਿ ਜਿੰਨੀ ਜ਼ਿਆਦਾ ਪੋਲੀਟੀਕਲ ਇੰਟਰਫੇਰੈਂਸ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ, ਉਹੀ ਕਾਰਨ ਹੈ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਅੱਜ ਇਹ ਖਲਾਰਾ ਪਿਆ ਹੋਇਆ ਨਿਗਾਰਾ। ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ ਤਾਂ ਕੋਈ ਮਸਲਾ ਹੀ ਨਹੀਂ ਹੈਗਾ। ਠੀਕ ਹੈ, ਜੇ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਦੇ ਨਿਯਮ ਹਨ, ਰੂਲਸ ਹਨ, ਇੱਕ ਮਰਿਆਦਾ ਹੈ, ਤੁਸੀਂ ਉਹਦੇ ਅਨੁਸਾਰ ਚੱਲਦੇ ਜਾਓ। ਤੇ ਹੁਣ ਤੱਕ ਤਾਂ ਵੀ ਦੇਖੋ ਕੌਮ ਨੇ ਸਾਥ ਦਿੱਤਾ ਹੀ ਹੈ ਨਾ। ਹਾਂਜੀ ਹਾਂਜੀ, ਤੇ ਜਦੋਂ ਅਸੀਂ ਲਾਈਨ ਤੋਂ ਲੱਥੇ ਆ ਤੇ ਤਾਂ ਹੀ ਲੋਕੀ ਸਾਡੇ ਦੁਆਲੇ ਹੋਏ ਨੇ। ਹਾਂਜੀ, ਉਹ ਮਤਲਬ ਮਸਲਾ ਅਜੇ ਫਿਰ ਉਹ ਖੜਾ ਨਾ, ਘੁੰਮਣ ਘੜੀ ਚ ਉੱਥੇ ਹੀ ਪਈ ਰਹਿੰਦੀ ਹੈ ਨਾ। ਹੁਣ ਜਦੋਂ ਮਤਲਬ ਇਸ ਕਰਕੇ ਲੋਕੀ ਸ਼੍ਰੋਮਣੀ ਕਮੇਟੀ ਦੇ ਚੋਣਾਂ ਦੀ ਡਿਮਾਂਡ ਕਰ ਰਹੇ ਨੇ ਕਿ ਚੋਣਾਂ ਜਲਦੀ ਹੋਣ ਤੇ ਕੋਈ ਬਦਲ ਹੋਵੇ, ਪਰ ਬਦਲ ਤਾਂ ਕੋਈ ਦਿਸਦਾ ਵੀ ਨੀ ਹੈ ਤੁਹਾਨੂੰ, ਇਹ ਕੋਈ ਬਦਲ ਹੈਗਾ? ਦੇਖੋ ਜੀ, ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਹੁੰਦੇ ਨਾ, ਉਹ ਕਹਿੰਦੇ ਵੀ ਸਾਨੂੰ ਢਾ ਕੋਈ ਨੀ ਸੜਕਦਾ। ਹਾਂਜੀ, ਤੇ ਉਹ ਜਿਹੜਾ ਅਕਾਲ ਪੁਰਖ ਹੈ ਨਾ, ਇਹ ਉਹਦੀ ਰਜ਼ਾ ਚ ਹੈ ਸਾਰਾ ਕੁਛ। ਠੀਕ ਹੈ, ਤੇ ਜਦੋਂ ਉਹਨੇ ਚਾਹਿਆ ਤੇ ਜਿਹੜੇ ਰਾਜੇ ਨਾਲ ਰਾਜਿਆਂ ਨੂੰ ਮੰਗਤੇ ਬਣਾ ਛੱਡਦਾ, ਤੇ ਜਦੋਂ ਅਕਾਲ ਪੁਰਖ ਨੇ ਚਾਹਿਆ ਤੇ ਇਹ ਸਾਰਾ ਕੁਛ ਬਦਲੇਗਾ। ਤੇ ਗੁਰੂ ਸਾਹਿਬ ਤਾਂ ਕਹਿੰਦੇ ਨਾ ਕਿ ਜਬ ਤੱਕ ਖਾਲਸਾ ਰਹੇ ਨਿਆਰਾ ਤਬ ਤੱਕ ਤੇਜ ਦਿਓ ਮੈਂ ਸਾਰਾ, ਜਬੇ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਕਿੰਨੇ ਖਾਲਸੇ ਹਾਂ, ਬਣੋ ਖਾਲਸਾ, ਗੁਰੂ ਆਪ ਬਾਂਹ ਫੜੇਗਾ, ਬਦਲ ਤਾਂ ਇੰਜ ਹੀ ਨਿਕਲਦੇ। ਹਾਂਜੀ, ਆਖਰੀ ਸਵਾਲ, ਜਿਹੜਾ ਤੁਸੀਂ ਹੁਣ ਤਾਜ਼ਾ ਸਟੈਂਡ ਲਿਆ, ਮੈਂ ਉਹਦੇ ਬਾਰੇ ਥੋੜੀ ਜਿਹੀ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਇਸ ਇਸਤਰੀ ਅਕਾਲੀ ਦਲ ਚ ਤੁਸੀਂ ਵੀ ਹੈਗੇ ਸਰਗਰਮ, ਤੇ ਉਹਦੇ ਚ ਤੁਹਾਡੇ ਸਟੈਂਡ ਲਿਆ ਤੁਸੀਂ ਵੀ ਜਿਹੜੇ ਜ਼ਾਰ ਆਲਮ ਦੀ ਪਤਨੀ ਨੂੰ, ਉਹਨਾਂ ਚ ਤੁਸੀਂ ਇੱਕ ਫੇਸਬੁੱਕ ਪੋਸਟ ਪਾਈ ਸੀ ਕਿ ਤੁਸੀਂ ਗਵਾਹ ਹੈਗੇ ਉਸ ਤੇ ਜਦੋਂ ਉਹ ਕੁਛ ਹੋ ਰਿਹਾ ਸੀ। ਜੀ ਜਿਹੜਾ ਸਾਡੀ ਉਮਰ ਦੇ ਲੋਕ ਹਨ ਜਿਨ੍ਹਾਂ ਨੇ ਉਹ ਅੱਸੀਆਂ ਦਾ ਦਹਾਕਾ ਹੰਡਾਇਆ ਹੈ, ਹਰ ਪਰਿਵਾਰ ਦੇ ਨਾਲ, ਜੇ ਡਾਇਰੈਕਟ ਨਹੀਂ ਤਾਂ ਕਿਸੇ ਐਕਸਟੈਂਡਿਡ ਫੈਮਿਲੀ ਦੇ ਵਿੱਚ, ਕਿਸੇ ਜਾਣ ਪਹਿਚਾਣ ਵਾਲੇ ਨਾਲ, ਹਰ ਇੱਕ ਦੇ ਨਾਲ ਕਿਤੇ ਨਾ ਕਿਤੇ ਪੁਲਿਸ ਵਧੀਕੀ ਹੋਈ ਹੈ। ਠੀਕ ਹੈ, ਸੋ
ਇੱਕ ਅਗਰ ਇਹ ਕਿਹਾ ਜਾਏ ਕਿ ਉਸ ਵੇਲੇ ਅਸਾਧਾਰਨ ਹਾਲਾਤ ਹੈਗੇ ਸੀ ਤੇ ਉਹ ਜਦ ਹਾਲਾਤ ਬਦਲ ਗਏ ਤਾਂ ਜਿਹੜਾ ਜਿਨ੍ਹਾਂ ਨੇ ਇਹ ਧੱਕੇਸ਼ਾਹੀਆਂ ਕੀਤੀਆਂ ਤੇ ਉਹਨਾਂ ਦਾ ਹਿਸਾਬ ਕਿਤਾਬ ਕਿਉਂ ਨਾ ਕੀਤਾ ਗਿਆ? ਤੁਸੀਂ ਇੱਕ ਕੌਮ ਨੂੰ ਜ਼ਖਮੀ ਕਰਕੇ ਉਹ ਮਲਮ ਲਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਤੇ ਜਿਨ੍ਹਾਂ ਨੇ ਮਲਮ ਦੀ ਡਿਮਾਂਡ ਕਰਨੀ ਹੈ ਉਹ ਜ਼ਖਮੀ ਕਰਨ ਵਾਲਿਆਂ ਨੂੰ ਆਪਣੇ ਨਾਲ ਬਿਠਾ ਦਿੰਦੇ ਨੇ, ਲਓ ਜੀ ਤੁਸੀਂ ਤਾਂ ਨਾਲ ਸਾਡੇ ਰਾਜੇ ਬਣ ਗਏ ਜੀ। ਹਾਂਜੀ, ਮਤਲਬ ਇਹ ਮੈਨੂੰ ਲੱਗਦਾ ਹੈਗਾ ਕਿ ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਮੈਂ ਇਹ ਪੋਸਟ ਪਾਈ ਹੈ ਔਰ ਉਸ ਤੋਂ ਬਾਅਦ ਜਿੰਨੀ ਵਾਇਰਲ ਹੋਈ ਹੈ, ਮੈਨੂੰ ਬੜੇ ਲੋਕਾਂ ਦੇ ਫੋਨ ਆਏ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਵੀ ਅਸੀਂ ਕਿਸ ਤਰ੍ਹਾਂ ਇੰਪੈਕਟਡ ਸੀ ਬਾਏ ਪੁਲਿਸ ਐਟਰੋਸਿਟੀਜ਼, ਔਰ ਉਹਦੇ ਵਿੱਚ ਉਹਨਾਂ ਨੇ ਇਜ਼ਹਾਰ ਆਲਮ ਦਾ ਨਾਂ ਵੀ ਲਿਆ। ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਜੀ ਅੱਜ ਮੈਂ ਹੁਣ ਮੈਂ ਮੁਲਕ ਦਾ ਨਾਂ ਨਹੀਂ ਲੈਂਦੀ, ਇੱਥੇ ਵਿਦੇਸ਼ ਬੈਠਾ, ਕਹਿੰਦਾ ਮੈਂ ਨਿਕਲ ਆਇਆ। ਅੱਛਾ, ਕਹਿੰਦਾ ਉੱਥੇ ਹੁੰਦਾ ਤੇ ਇਹਨਾਂ ਨੇ ਮੇਰਾ ਵੀ ਇਨਕਾਊਂਟਰ ਹੀ ਬਣਾਉਣਾ ਸੀ। ਮਤਲਬ ਬੜੇ ਲੋਕਾਂ ਦੇ ਨਾਲ ਇਹ ਹੋਇਆ ਤੇ ਉਹਨਾਂ ਨੇ ਇਸ ਗੱਲ ਦੇ ਨਾਲ ਆਈਡੈਂਟੀਫਾਈ ਕੀਤਾ। ਇਹ ਮੈਂ ਸਮਝਦੀ ਹਾਂ ਇੱਕ ਬੜੀ ਸਿਗਨੀਫੀਕੈਂਟ ਗੱਲ ਹੈ ਕਿ ਸਾਨੂੰ ਕਲੋਜ਼ਰ ਵਾਸਤੇ ਕੁਛ ਤਾਂ ਕਰਨਾ ਪਏਗਾ ਨਾ। ਕਲੋਜ਼ਰ ਤਾਂ ਰਵਾਇਤ ਹੀ ਨਹੀਂ ਰਹੀ ਸਾਡੀ ਕਿਸੇ ਦੀ, ਸਾਰ ਮਸਲੇ ਤੇ ਖੁੱਲੇ, ਸਾਰੇ ਖੁੱਲੇ ਛੱਡੇ ਜਾਂਦੇ ਮਸਲੇ ਕਿਸੇ ਦੇ, ਇਹੀ ਤਾਂ ਪ੍ਰੋਬਲਮ ਹੈ। ਤਾਹੀ ਤਾਂ ਤੁਸੀਂ ਦੇਖੋ ਜਿਹੜਾ ਯੂਥ ਹੈ ਉਹ ਕਿੰਨਾ ਕੁ ਨਿਰਾਸ਼ ਹੋ ਗਿਆ ਕਿ ਉਹਦੇ ਮਾਪਿਆਂ ਨੂੰ ਪੰਜਾਬ ਵਿੱਚ ਦਿਸਦਾ ਕੋਈ ਨੀ ਪਿਆ ਤੇ ਆਪਣਾ ਸਭ ਕੁਛ ਇੱਥੋਂ ਵੇਚ ਕੇ ਬੱਚੇ ਬਾਹਰ ਭੇਜਦੇ ਪਏ ਵੀ ਇੱਥੇ ਕੁਛ ਨੀ ਰਹਿ ਗਿਆ। ਇਹ ਨਿਰਾਸ਼ਤਾ ਦਾ ਆਲਮ ਪਹਿਲੇ ਕਦੀ ਨੀ ਹੋਇਆ। ਸੁਮੇਧ ਸੈਣੀ ਨੂੰ ਜਦੋਂ DGP ਬਣਾਇਆ ਸੀ ਉਦੋਂ ਵੀ ਇਹ ਸਵਾਲ ਉੱਠੇ ਸੀਗੇ। ਬਿਲਕੁਲ, ਉਦੋਂ ਵੀ ਮੈਂ ਵਿਰੋਧ ਕੀਤਾ ਸੀ ਜੀ ਇਹਦਾ, ਪਰ ਉਹ ਸਮਾਂ ਹੁੰਦਾ ਨਾ ਉਸ ਵਕਤ, ਸਮਾਂ ਜਦ ਪੁੱਠੀਆਂ ਵੀ ਸਿੱਧੀਆਂ ਪੈਂਦੀਆਂ, ਸਮਾਂ ਸੀ। ਪਰ ਗੱਲ ਤਾਂ ਇਹ ਹੈਗੀ ਨਾ ਜੋ ਗਲਤ ਹੈ ਹਮੇਸ਼ਾ ਗਲਤ ਹੀ ਰਹਿੰਦਾ, ਸਹੀ ਨੇ ਸਹੀ ਰਹਿਣਾ। ਪਰ ਉਹਦਾ ਤੁਹਾਡਾ ਤਾਂ ਇਸ ਸਟੈਂਡ ਨੇ ਫਿਰ ਉਹਦੇ ਤਬਦੀਲੀ ਕਰਨ ਲਈ ਮਜਬੂਰ ਵੀ ਕਰਤਾ ਉਹਨਾਂ ਨੂੰ, ਬੀਬੀ ਜਗੀਰ ਕੌਰ ਨੂੰ। ਚਲੋ, ਮੈਂ ਉਹਨਾਂ ਦੀ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਇਸ ਚੀਜ਼ ਨੂੰ ਦਾ ਨੋਟਿਸ ਲਿਆ। ਬਹੁਤ ਮਿਹਰਬਾਨੀ ਬੀਬੀ, ਬਹੁਤ ਅੱਛੀਆਂ ਤੁਸੀਂ ਪਰਿਵਾਰ ਬਾਰੇ ਆਪਣੀ ਜਾਣਕਾਰੀ ਦਿੱਤੀ ਤੇ ਆਪਣਾ ਜਿਹੜਾ ਤੁਸੀਂ ਕਿਵੇਂ ਆਪਣਾ ਸਟੈਂਡ ਲੈਂਦੇ, ਤੁਹਾਡੀ ਪ੍ਰੇਰਨਾ ਸਰੋਤ ਕਿੱਥੋਂ ਮਿਲਿਆ ਤੁਹਾਨੂੰ, ਉਹਦੇ ਬਾਰੇ ਤੁਸੀਂ ਜਾਣਕਾਰੀ ਦਿੱਤੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਧੰਨਵਾਦ ਜੀ।